देखा ला के तो चल गई एचपी लेना हां एचपी ले सब दो है और सुनाओ बस आज छुट्टी थी नहीं जाना है काम पे तो छुट्टी की जब बंदा मारे छुट्टी मिल ਹੁਣ ਤੇ चले ठीक ठाक बिल्कुल इसमें ये 10-15 दिन ने हां आई बस जला है 25 22 23 कोई काम का मजा नहीं कैसे नहीं चाहिए हर पासे अपनी गलतियां ना ये कोऑपरेटिव में टिकट नहीं देखो नहीं टिकट नहीं वो कोऑपरेटिव में सही से साबला करे इन्होंने मार के इन्होंने 10 रुपए घट ਹੁੰਦੇ ਸੀ ਪੰਜਾਬ ਦੇ ਹਿਸਾਬ ਬੋਲਦੇ ਆ ਸਾਫ ਤੇ ਇੱਕ ਹੋਰ ਵੀ ਆਇਆ ਸੀ ਸਾਫਰਾ ਇੱਕ ਨਹੀਂ ਇਹ ਸਾਡੇ ਲਈ ਸਾਈਡ ਜਿਹੜਾ ਇੱਧਰ ਸੀ ਮੈਂ ਵੀ ਕਰਦਾ ਰਿਹਾ ਨਾ ਕੰਮ ਇੱਧਰ ਆਇਆ ਸੀ ਕੀ ਨਾਮ ਲੈਂਦਾ ਸਾਫਰਾ ਦੇ ਸੀਰੀਅਸ ਤੇ ਉਹ ਜਿਹੜੀ ਆਈ ਸੀ ਕੋਆਪਰੇਟਿਵ ਨਹੀਂ ਸੀ ਉਹ ਏਜੰਸੀ ਸੀ ਦੇਖੋ ਵੀ ਆ ਉਹਨੇ ਜਦੋਂ ਪੈਸੇ ਦਿੱਤੇ ਨਾ ਤੇ ਜਦੋਂ ਘੇ ਨੇ ਪਹਿਲਾਂ ਤਾਂ ਲੋਕੀ ਫਿਰ ਤੇ ਬਾਹਰ ਰੱਖਦੇ ਆ ਕਿ ਗਾੜੀ ਚਲੇ ਕਿ ਬੰਦੇ ਨੇ ਆਣਾ ਨੇ ਆਪਣਾ ਸੈੱਟ ਹੋਣਾ ਹੈ ਹਿਸਾਬ ਕਿਤਾਬ ਬਣਾਉਣਾ ਹੈ ਫਿਰ ਤੁਹਾਨੂੰ ਪੈਸੇ ਦੇਣੇ ਨੇ ਪਹਿਲੇ ਮਹੀਨੇ ਚਲੋ ਜੀ ਇਹਨਾਂ ਨੂੰ ਦੂਸਰਾ ਸਾਰਿਆਂ ਦੇ ਥੋੜੇ ਘੱਟ ਆਏ ਉਹ ਸਾਡੀ ਗੱਲ ਇੱਕ ਤਾਂ ਬਾਹਰ ਥੱਲੇ ਰੱਖਦੇ ਘੱਟ ਆਏ ਜਿੱਦਾਂ ਉਹ ਕੋਆਪਰੇਟਿਵ ਆ ਦੇਖੋ ਨਿਕਲੇ ਆ ਨਾ ਸਾਰਿਆਂ ਨੇ ਸਿੱਟ ਫਿਰ ਬਾਹਰ ਰੱਖਦੀ ਉਹ ਮੈਂ ਨਹੀਂ ਸੀ ਇਹ ਕਿਉਂ ਹੋਇਆ ਉਹਨੇ ਫਿਰ ਜਾਂਦੇ ਸਾਰਿਆਂ ਨੂੰ ਖੁਸ਼ ਕੀਤਾ ਜਾਂਦੇ ਖੁਸ਼ ਕਰ ਗਿਆ ਮੁੱਕੇ ਫਿਰ ਇਹੀ ਸਾਲ ਸੀ ਕਿ ਸਾਨੂੰ ਸਾਫਰਾ ਨਹੀਂ ਯਕੀਨ ਕਰੋ ਕਿ ਸਾਫਰਾ ਪੈਸਿਆਂ ਦਾ ਰੱਜ ਕਰ ਦਿੰਦਾ ਬੋਲਣ ਨਹੀਂ ਨਾ ਮੈਂ ਕਹਿੰਦਾ ਨਾ ਜੀ ਕਿ ਬੰਦੇ ਪੈਸੇ ਲੈਂਦੇ ਸੀ ਨਾ ਤੇ ਜਾ ਕੰਮ ਤੇ ਅੱਜ ਚੜਦੇ ਸੀ ਨਾ ਜਦੋਂ ਪੂਰੀ ਚੱਲਦੀ ਚੱਲ ਮੰਨ ਕੇ ਕੋਈ ਨਾ ਪੈਸੇ ਦਿੰਦਾ ਸੀ ਹੈ ਜੀ ਪੈਸੇ ਨਹੀਂ ਨਾ ਪੈਸੇ ਮੂੰਹ ਮਾਰਦਾ ਮਤਲਬ ਇਹ ਤੁਸੀਂ ਸੋਚੋ ਨਾ ਵੀ ਮੈਂ ਜੇ ਬੁਸਤਾ ਇਹਨਾਂ ਦੇ ਨਾਲ ਹੀ ਉਹ ਕੱਢ ਕੇ ਉਹ 4-500 ਲੈ ਦੇ ਦਿੰਦਾ ਚੱਲ ਹਾਂਜੀ ਇਹ ਵੀ ਕਹਿੰਦਾ ਇਹਨਾਂ ਨੇ ਬਸ ਗਲਤੀ ਕੀ ਹੈ ਵੀ ਗਲਤੀ ਉਹਨਾਂ ਦੀ ਸੀ ਕਿ ਉਹਨਾਂ ਨੇ ਨਾ ਗੇਮ ਪਾਈ ਆਪਣੇ ਆਪ ਸ਼ੁਕਰ ਹੈ ਨਹੀਂ ਟੁੱਟੀ ਨਹੀਂ ਤਾਂ ਐਂਡ ਤੇ ਸੀ ਐਫ ਸਟਿਪਰ ਹਾਂਜੀ ਮੈਨੂੰ ਫੁੱਲ ਤੁਸੀਂ ਤੁਹਾਡੀ ਖਵਾ ਕੇ ਮੋਟਾ ਕੀਤਾ ਪੈਕਿੰਗ ਹੈ ਵੇਖੋ ਖਾਓ ਨਾ ਮੈਂ ਗਿਆ ਇਹ ਪੂਰਾ ਬੰਬ ਬਣਿਆ ਪਿਆ ਇਹ ਪੱਕੀ ਗੱਲ ਤੁਸੀਂ ਚਾਰਜਰ ਨੂੰ ਦੂਸਰਾ ਇਸਤੇਮਾਲ ਕਰਦੇ ਨਹੀਂ ਸਾਰੀ ਰਾਤ ਚਾਰਜਿੰਗ ਲਗਾ ਕੇ ਸੌਂਦੇ ਹੋਣਗੇ ਨਹੀਂ ਚਾਰਜਿੰਗ ਕੋਈ ਨਹੀਂ ਲਾਉਂਦੇ ਸੀ ਪਰ ਟਾਈਮ ਵੀ ਕਾਫੀ ਹੋ ਗਿਆ 4 ਸਾਲ ਤੋਂ ਉੱਪਰ ਬੈਟਰੀ ਕੋਈ ਨਹੀਂ ਹੈ ਬਹੁਤ ਖਤਰਨਾਕ ਚੀਜ਼ ਬਣੀ ਹੈ ਬਚ ਗਿਆ ਸਿਸਟਮ ਕੋਈ ਨਹੀਂ ਨਿੱਕੇ ਨੇ ਮੋਬਾਈਲ ਲਿਆ ਸੀ ਉਹਦਾ ਕਵਰ ਕਰਨਾ ਸੀ ਕਿਹੜਾ ਮੈਂ ਤਾਂ ਵੇਖਣਾ ਉਹ ਲੈਣ ਦਾ ਮੋਬਾਈਲ ਦਾ ਕੀ ਨਾਮ ਕਵਰ ਤੋਂ ਨਹੀਂ ਆ ਅੰਦਰੋਂ ਡੱਬਾ ਵੀ ਪਿਆ ਮੈਂ ਫੋਟੋ ਭੇਜੀ ਹੋ ਗਿਆ ਫਿੱਟ ਹੈ ਜੀ ਆ ਦੇਖੋ TCL ਹੋਣੇ ਦੇ ਅਕਾਊਂਟ ਸ਼ੁਰੂ ਹੋ ਗਏ ਨੇ ਉਹਨਾਂ ਦੇ TCL ਦੇ ਪਹਿਲੇ ਵੀ ਆਏ ਮੈਂ ਜਾਣ ਨਹੀਂ ਸਕਦਾ ਹਾਂ ਜੋ ਮੈਨੂੰ ਯਾਦ ਹੈ ਕਿ तो कहते हैं कि तो हो गया ना यार
ਵੀ ਨਾਲ ਜਾਣਾ ਪੈਣਾ ਇਹਦੇ ਜੇ ਤੋਂ ਵੀ ਲੈ ਗਏ ਇਹਦੀ ਬੈਟਰੀ ਹੈ 5260 ਮਿਲੀ ਐਂਪੀਅਰ ਦੀ ਹਾਂਜੀ ਮਿਲੀ ਐਂਪੀਅਰ ਹੁੰਦਾ ਨਾ ਹਾਂਜੀ ਮੀਡੀਅਮ mAh mAh 5260 एडी टाइम फोन कितनी लगी बैटरी बैटरी लाइफ पहले इतनी बैटरी नहीं थी इतनी छोटी बैटरी ना फोन सही है नहीं हुन बेहतरीन तरह नवा हो गया फोन ये ਜਿਹੜੇ ਪੁਰਾਣੇ ਮਾਡਲ ਨੇ ਬੜੇ ਵਧੀਆ ਮਾਡਲ ਇਹ ਬੜੇ ਜ਼ਬਰਦਸਤ ਇਹਦੀ ਸਕਰੀਨ ਵੇਖੋਗੇ ਨਾ ਸਕਰੀਨ ਦੀ 100 ਦੇ ਉੱਤੇ ਉਹਨੇ ਸੁਣਿਆ ਸੀ ਮੈਂ ਕਿਹਾ नहीं मोबाइल बड़ा अच्छा है ਬੱਚਿਆਂ ਨਾਲ ਦੋਨੋਂ ਨੇ ਨਵਾਂ ਲੈ ਲਿਆ ਤੇ ਉਹਨੇ ਨਵਾਂ ਲਿਆ ਬੱਚੇ ਨੇ ਵੀ ਲਿਆ ਬੇਟੀ ਨੇ ਵੀ ਲੈ ਲਿਆ ਉਹਨੇ ਨਹੀਂ ਮੈਂ ਕਿਹਾ ਤੁਸੀਂ ਬੰਦੇ ਦਿਓ ਸਾਰੀ ਗੱਲ ਇਹ ਐਸਾ ਹੀ ਘਰ ਦੇ ਵਿੱਚ ਐਸਾ ਚੱਲਦਾ ਨਾ ਫੋਨ ਹਾਂ ਉਹ ਹਰ ਨੂੰ ਕਹਿੰਦੇ ਨਾ ਹਰ ਸਾਲ ਨਵਾਂ ਮਾਡਲ ਕਿੰਨੇ ਕੁ ਬੰਦੇ ਦੇ ਫੋਨ ਨਵਾਂ ਇਹ ਜਿਹੜੀ ਪਾਕਿਸਤਾਨ ਨੂੰ ਜਾ ਰਹੀ ਹੈ ਉੱਥੇ ਦੱਸਣ ਜਾਣਾ ਕਿ ਫੋਨ ਹੀ ਲੈ ਗਏ ਉੱਥੇ ਉਹ ਤਾਂ ਚੱਲਦਾ ਹੀ ਨਹੀਂ ਇਹ ਜੋ ਮਸਲਾ ਹੈ ਉਹਨਾਂ ਨੂੰ ਹੁਣ ਵੈਸੇ 4 ਮਹੀਨੇ ਕਰ ਦਿੱਤੇ ਉਹ ਫਾਇਦਾ ਨਹੀਂ ਹੈ ਕਿ ਜਿੰਨਾ ਮਰਜ਼ੀ ਮਹਿੰਗਾ ਮੋਬਾਈਲ ਲਿਆ ਉਹ ਤਾਂ 4 ਮਹੀਨੇ ਬਾਅਦ ਉਹਦੇ ਨਾਲ ਮੋਬਾਈਲ ਨੂੰ ਲੈ ਲੈਂਦੇ ਆਪਾਂ ਫਿਰ ਕੋਡ ਚਲਾਓ ਫਿਰ ਇਹਨਾਂ ਦੀ ਗੱਲ ਪਹਿਲੇ ਉਹ ਸੀ 60 ਦਿਨ ਤੱਕ ਤੇ ਹੁਣ 4 ਮਹੀਨੇ ਕਰ ਦਿੱਤੇ ਮੈਂ ਕੋਡ ਚਲਾਉਣਾ ਬੰਦੇ ਨਾ ਪਤਾ ਨਹੀਂ ਮੈਂ ਤੇ ਵੈਸੇ ਤਾਂ ਚੱਲਦਾ ਹੀ ਰਹਿੰਦਾ ਮੈਂ ਹਾਂ 4 ਮਹੀਨੇ 4 ਮਹੀਨੇ ਚੱਲਦਾ ਰਹਿੰਦਾ 4 ਮਹੀਨੇ ਤੋਂ ਬਾਅਦ ਤੁਸੀਂ ਕਰਵਾਉਣਾ ਇਹ ਵੀ ਗੰਦੀ ਜਿਹੀ ਲਾਈ ਇਹ ਵੀ ਗੰਦੀ ਜਿਹੀ ਲਾਈ ਹੈ ਚਾੜੀਆਂ ਦਾ okay